ਅਸੀਂ ਦੇਖਦੇ ਹਾਂ ਕਿ ਬਹੁਤ ਸਰਦੀ ਦਾ ਮੌਸਮ ਬਣ ਹੋ ਰਿਹਾ ਵਾ ਅਤੇ ਇਹਦੇ ਕਰਕੇ ਕੀ ਆ ਕਿ ਅਕਸਰ ਸਾਡੇ ਗਲੇ 'ਚ ਖਰਾਸ਼ ਖਾਂਸੀ ਰਹਿੰਦੀ ਆ। ਖਾਂਸੀ ਰਹਿਣ ਕਰਕੇ ਕਿ ਅਸੀਂ ਕਈ ਤਰ੍ਹਾਂ ਦੀਆਂ ਦਵਾਈਆਂ ਯੂਜ਼ ਕਰਦੇ ਹਾਂ ਪਰ ਸਾਨੂੰ ਇੰਨਾ ਫਰਕ ਨਹੀਂ ਪੈਂਦਾ। ਇੱਕ ਤੁਸੀਂ ਆਯੁਰਵੈਦਿਕ ਦਵਾਈ ਤਰੀਕਾ ਯੂਜ਼ ਕਰਕੇ ਦੇਖੋ, ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। ਤੁਹਾਡੇ ਗਲੇ ਜਿਹੜੀ ਪ੍ਰੋਬਲਮ ਹੈ ਸਾਰੀ ਠੀਕ ਹੋ ਜਾਏਗੀ। ਸਿੰਪਲ ਜਿਹਾ ਤਰੀਕਾ ਵਾ, ਤੁਹਾਡੇ ਘਰ ਵਿੱਚ ਜਿੱਦਾਂ ਕਿ ਮੁਲੱਠੀ ਆ, ਥੋੜ੍ਹੀ ਜਿਹੀ ਮੁਲੱਠੀ ਲੈਣੀ ਆ ਅਤੇ ਇੱਕ ਚੁਟਕੀ ਹਲਦੀ ਲੈਣੀ ਆ ਅਤੇ ਵਿੱਚ ਥੋੜ੍ਹਾ ਜਿਹਾ ਅਦਰਕ ਪਾਉਣਾ ਵਾ, ਤੁਲਸੀ ਦੇ ਪੱਤੇ ਪਾਉਣੇ ਆ। ਇਹ ਸਾਰੀਆਂ ਚੀਜ਼ਾਂ ਪਾ ਕੇ ਇਹਦਾ ਕਾੜਾ ਬਣਾਉਣਾ। ਇੱਕ ਗਲਾਸ ਵਿੱਚ ਗਰਮ ਕਰ ਲਓ, ਪਾਣੀ ਜਦੋਂ ਅੱਧਾ ਰਹਿ ਜੇ ਤਾਂ ਉਹਦੇ ਵਿੱਚ ਹਲਕੀ ਜਿਹੀ ਮਿਸ਼ਰੀ ਨੇ ਅਤੇ ਸ਼ਹਿਦ ਪਾ ਕੇ ਇਸ ਨੂੰ ਪੀਓ। ਇਹਦੇ ਨਾਲ ਤੁਹਾਡੇ ਗਲੇ ਦੀ ਖਰਾਸ਼ ਖਾਂਸੀ ਠੀਕ ਹੋਣੀ ਚਾਲੂ ਹੋ ਜਾਏਗੀ। ਅਤੇ ਨਾਲ ਹੀ ਤੁਸੀਂ ਹੋਰ ਕੀ ਕਰ ਸਕਦੇ ਹੋ, ਇੱਕ ਸ਼ਹਿਦ ਲੈਣਾ 2 ਚਮਚ, ਉਹਦੇ ਵਿੱਚ 2 ਕਾਲੀ ਮਿਰਚ ਕੁੱਟ ਕੇ ਪਾ ਕੇ 1 ਚਮਚ ਵਿੱਚ ਅਦਰਕ ਦਾ ਰਸ ਪਾਉਣਾ। ਇਹ ਤੁਸੀਂ 3-3 ਘੰਟੇ ਬਾਅਦ ਰਿਪੀਟ ਕਰੋ। ਤੁਸੀਂ ਦੇਖੋ 2-3 ਦਿਨਾਂ ਵਿੱਚ ਹੀ ਤੁਹਾਡੀ ਜਿਹੜੀ ਖਾਂਸੀ ਦੀ ਪ੍ਰੋਬਲਮ ਹੈ ਬਿਲਕੁਲ ਠੀਕ ਹੋ ਜਾਏਗੀ। ਇਹ ਬਿਲਕੁਲ ਸਾਇੰਟੀਫਿਕ ਤਰੀਕਾ ਵਾ ਅਤੇ ਆਯੁਰਵੇਦ ਵਿੱਚ ਇਸ ਨੂੰ ਬਹੁਤ ਜ਼ਿਆਦਾ ਤਰੀਕੇ ਨਾਲ ਯੂਜ਼ ਕੀਤਾ ਜਾਂਦਾ ਹੈ। ਤੁਸੀਂ ਵੀ ਇਸ ਨੂੰ ਯੂਜ਼ ਕਰਕੇ ਆਪਣੇ ਘਰਾਂ ਵਿੱਚ ਆਪਣੀ ਖਾਂਸੀ ਦੀ ਪ੍ਰੋਬਲਮ ਠੀਕ ਕਰ ਸਕਦੇ ਹੋ।